वक्फे तो बात स्वागत है जी। और विचार वटांदरा आज असी कर रहे हैं 1984 सिख नशल नज़ल खुशी नू लैके, और इस मुतलक असी अज विचार वटांदरा करांगे। मेरे नाल स्टूडियो दे विच मौजूद ने नवीन शर्मा, जो कि मैनेजिंग एडिटर ने जस हिंदी चैनल दे, और पिछे 25 सालों तो पत्रकारिता दे विच, चाहे वह धार्मिक मसले होण, समाजिक होण, पंजाब दे विच बहुत बेहतरीन तरीके नाल जानते हैं। जानने की कोशिश करते हैं कि इस मुतलक वह की कहना चाहते हैं। मैं तुहाडे ओपनिंग कमेंट जाना चाहवांगा जी। सब तो पहला देखो अकीरत, यह जो केस है ये लोग इंसाफ का इंतजार कर रहे, पूरी सिख कम्यूनिटी, पूरा सिख डायस्पोरा भी इंतजार कर रहा है। 34 साल तो एक जो असी कल भी गल की थी कि 34 साल तो एक केस जो है एक कोर्ट के तकनीकी दावपेच के फसया हो, कभी इस कोर्ट च कभी उस कोर्ट च, हज हूँ तक 11 कमिश्नर सरकार बना चुकी है। हूँ तक कभी स्पैशल इन्वेस्टिगेशन टीम बनाई जा, जो दिल्ली च केजरीवाल की सरकार आई तो उन्होंने कहा मैं SIT बनाऊंगा। यह सारा एक अलग जहा कॉम्प्लीकेशन का किया हो, जिस वजह ना उन्हें केस चलता पाया। हूँ यह बड़ी एक रिलीफ की गल है, और जो सिख कई ऑर्गेनाइजेशन ने मंग की सी कि जल्दी तो जल्दी सुनवाई की जाए, वो हूँ साइन दिखने लग गए हैं कि 11 सितंबर तो फास्ट ट्रैक कोर्ट से सुनवाई होएगी। एंड दैट्स अ गुड साइन कि चलो इस केस इस उत्ते कुछ हुंदा दिखाई दे रहा है। लेकिन सवाल वही है कि टाइमिंग उत्ते वाई नाउ, यह हूँ क्यों होया डिसीजन, जब इन्ने सालों तो डिमांड की जा रही थी। दूसरा यह भी सी कि हाई कोर्ट ने भी एक डिसीजन दिता है कि सज्जन कुमार दे ना जो एक्विटल दे खिलाफ जो अपील्स ने, और CBI की जी अपील है वह भी हूँ हाई कोर्ट से सुनवाई होगी। अज दियाँ दो लेटेस्ट खबर ये बारे आई हैं केस च। लेकिन सवाल फिर उत्थे मुड़ के आता है, जस्टिस डिनाइड इज जस्टिस डिलेड इज जस्टिस डिनाइड। जो तुम एक इंसाफ को देने से देरी कर रहे हो, यह मतलब तुम इंसाफ नहीं दे रहे हो। इट्स लाइक दिस, और इस मामले के इन्ना वड्डा केस है, इन्ने हजारा बेगुनाह लोग कतल होए, उस तो बावजूद भी कोर्ट के कॉम्प्लीकेशन करके 34 साल तो एक केस देखा जाए तो उसे उत्थे खड़ा है। कभी इस कोर्ट च फस गया, कभी इस चीज़ से फस गया, कभी ट्रायल कोर्ट च फस गया, कभी नार्को टेस्ट होएगा, कभी होएगा, इट इज रिंग लिंगर ऑन। और सिख कम्यूनिटी की कल असीं गल कीती सी कि उह इन्हां दी अपना जिहड़ी शिकायत है सिख बिरादरी की सिख कम्यूनिटी की, वह बिल्कुल जायज़ है। वह कहिंदे ने कि इन्ना वड्डा हो गया कान, इतना वड्डा केस है, इन्ने हजारा बेगुनाह मारे गए, उन्हां दी इंडियन भारत दी अदालतां अज तक उस केस नूं सॉल्व ही नहीं कर सकी। जी जी, अज तक यही नहीं पता लग्या भी कौन गुनहगार सी, क्यों नहीं सजा दे पाए। तो यह सारा हुण अज दी रेट च एक टैक्निकल जारगन दे विच। लेकिन इन्ने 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 लोग इन्ने विटनेस आके सामने कह चुके ने, और मीडिया के उत्ते भी आ चुके ने, बयान दे चुके ने अपने कि असी आप खुद वेख्या सज्जन कुमार नूं लोगों नूं भीड़ नूं उकसांदे हुए सिखां दे उत्ते, स्पैशल सिखां दे उत्ते टारगेट करन दे लई उन्हूं आप वेख्या। चलो खैर, एक तो मुद्दा यह बनता है जी कि इनू हजे तक नसलखुशी जिहड़ा करार क्यों नहीं दिता गया। दूजी मंग सिख डायस्पोरा दी सिखां दी यह हैगी है कि जिहड़ा बनदा इंसाफ है वह मिलना चाहिए, और 34 साल क्यों लग गए। बहुत सारे कॉलरस भी सानू कॉल कर रहे हैं, साढ़े इस शो की बैकबोन ने, उन्हां दी अदालत जाने की कोशिश करते हैं कि इस मुतलक वह की कहना चाहते हैं। सत श्रीकाल जी, तुसीं ऑन एयर हो, कौन बोल रहे हो, कितों बोल रहे हो? जी की कहना चाहोगे? अपने तर्क लै लिये। सत श्रीकाल जी, तुसी ऑन एयर हो, कौन बोल रहे हो, कित्थों बोल रहे हो? सत श्रीकाल जी, तुसी सुन पा रहे हो? हेलो हेलो जी, सत श्रीकाल जी, तुसी ऑन एयर हो, कौन बोल रहे हो, कित्थों बोल रहे हो? सत श्रीकाल जी, मैं न्यूयॉर्क तो बोल रहा जी। जी की कहना चाहोगे? मैं क्या जी कोर्ट बनाई है जी जुडिशरी है ना जी, ये भी राजनीतिक ही बन गई, पार्शैलिटी करते हैं जी। हम देखो ना, इंदिरा गांधी जी जे कातल सन उन्होंने कदों की फांसी चढ़ाती है जी जी जी, तो मतलब कि जे हम हजारा सिख जे मरे ने उन्होंने कख ही नहीं बनना पा जी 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 जी, जी। सरकार तो बदल दी है, किसी ने कख नहीं करना जी, कोर्ट जिम्मे मर्जी बनाती जी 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 जी। बहुत बहुत धन्यवाद जी। ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਮਸ਼ੇਰ ਸਿੰਘ ਚੀਮ ਆਰਜ ਕਰ ਰਿਹਾ ਜੀ ਲਾਸ ਏਂਜਲਸ ਤੋਂ। ਜੀ ਸ਼ਮਸ਼ੇਰ ਸਿੰਘ ਜੀ, ਕੀ ਕਹਿਣਾ ਚਾਹੋਗੇ? ਦੇਖੋ ਜੀ, ਸਨ 84 ਦੇ ਵਿੱਚ ਜੀ ਭੀੜ ਤੰਤਰ ਨੇ ਲੋਕਤੰਤਰ ਦਾ ਮਲੀਆ ਮੇਟ ਕਰ ਦਿੱਤਾ ਜੀ, ਲੋਕਤੰਤਰ ਨੂੰ ਬੁਰੀ ਤਰ੍ਹਾਂ ਹਰਾ ਦਿੱਤਾ ਜੀ ਜੀ। ਉਹ ਚਾਰੇ ਥੰਮ ਜਿਨ੍ਹਾਂ ਦੀ ਮੁੱਖ ਜ਼ਿੰਮੇਵਾਰੀ ਲੋਕਤੰਤਰ ਨੂੰ ਬਚਾਉਣ ਦੀ ਹੁੰਦੀ ਹੈ ਜੀ, ਉਹਨਾਂ ਨੇ ਬਾਪੂ ਕੇ 3 ਬੰਦਰਾਂ ਮੁਤਾਬਕ
ਬੋਲਣਾ ਸੁਣਨਾ ਦੇਖਣਾ ਬੰਦ ਕਰ ਦਿੱਤਾ ਜੀ। ਫਿਰ ਇੱਕ ਥੰਮ ਬੋਲਿਆ ਜੀ ਕਿ ਜਬ ਧਰਤੀ ਕਾਮਤੀ ਹੈ, ਜਬ ਕੋਈ ਬੜਾ ਬ੍ਰਿਕਸ ਡਿਗਦਾ ਹੈ ਤਾਂ ਧਰਤੀ ਕਾਮਤੀ ਹੈ। ਯਾਨੀ ਕਿ ਹਿੰਦੁਸਤਾਨ ਦੇ ਵਿੱਚ ਸੰਨ 84 ਦੇ ਵਿੱਚ ਜੋ ਸਿੱਖਾਂ ਨਾਲ ਹੋਇਆ ਉਹ ਸੁਭਾਵਿਕ ਹੈ, ਉਹ ਕੁਦਰਤੀ ਹੈ, ਇਸਦਾ ਕੋਈ ਕਿਸੇ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ। ਅੱਜ 34 ਸਾਲਾਂ ਬਾਅਦ ਜੇ ਕੋਈ ਲੋਕਤੰਤਰ ਨੂੰ ਬਚਾਉਣ ਵਾਲਾ ਕੋਈ ਥੰਮ ਇੱਕ ਦੂਜੇ ਤੇ ਇਲਜ਼ਾਮਬਾਜ਼ੀ ਕਰਦਾ ਤਾਂ ਉਹਦੇ ਕੀ ਅਰਥ ਕੱਢੇ ਜਾਣ ਜਾਂ ਉਹਦੇ ਕੀ ਮਹਿਨੇ ਨੇ? ਇੰਨੀ ਮੇਰੀ ਬਾਤ, ਥੈਂਕ ਯੂ ਜੀ। ਜੀ ਜੀ, ਥੈਂਕ ਯੂ ਵੈਰੀ ਮੱਚ ਜੀ। ਸਤਿ ਸ੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ, ਕਿੱਥੋਂ ਬੋਲ ਰਹੇ? ਸਤਿ ਸ੍ਰੀ ਅਕਾਲ ਭਾਜੀ, ਮੈਂ ਤੇ ਸ਼ਰਮਾ ਜੀ ਨੂੰ, ਸਤਿ ਸ੍ਰੀ ਅਕਾਲ ਆਪ ਜੀ ਨੂੰ ਵੀ। ਮੈਂ ਇਹ ਕਹਿਣਾ ਚਾਹੁੰਦਾ ਸੀ ਭਾਜੀ, ਆਪਣਾ ਨਾ ਦੇਖੋ ਇਹ ਹੈਗੀ ਆ ਮਿੱਟੀ ਗੋਲੀ, ਜਦੋਂ ਚੂਸਣੀ ਆ 2 ਮਹੀਨੇ ਬਾਅਦ ਫਿਰ ਥੱਲੋਂ ਉਹ ਨਿਕਲ ਆਉਣਾ ਵਾ, ਲੋੜ ਨਿਕਲ ਆਉਣਾ ਵਾ। ਤੇ ਤੁਸੀਂ ਇਹ ਵੀ ਕਿਹਾ ਬਈ ਆਪਣਾ ਦੇਖੋ ਉੱਥੇ ਕੈਨੇਡਾ ਵਿੱਚ ਪ੍ਰਾਈਮ ਮਿਨਿਸਟਰ ਲਈ ਹਿੰਮਤ ਮਾਰੀ ਆ ਤੇ ਆਪਾਂ ਦਾਅਵੇਦਾਰ ਬਣ ਗਏ। ਜੇ ਅੱਜ ਸਮਾਂ ਹੈਗਾ ਤੁਹਾਡੇ ਕੋਲ, ਲਾਸਟ ਚਾਂਸ ਆ ਇਹ, ਅੱਜ ਜੇ ਸਿੱਖ ਇਕੱਠੇ ਹੋ ਕੇ ਹੱਲਾ ਬੋਲ ਦਿੰਦੇ ਨੇ, ਇਕੱਠੇ ਇਹਨਾਂ ਨੂੰ ਮਜਬੂਰ ਕਰਦੇ ਨੇ ਟੇਬਲ ਟਾਕ ਲਈ, ਜਿਸ ਤਰ੍ਹਾਂ ਕਿਸ਼ਿੰਗ ਦਰਜ ਲਿਖਦਾ ਸੀਗਾ ਤੇ ਆਪਣਾ ਪ੍ਰਫੁੱਲ ਕੁਮਾਰ ਮਹੰਤਾ ਸੀਗਾ ਉਹਨਾਂ ਨੂੰ ਗੌਰਮੈਂਟ ਦਿੱਤੀ, ਉਹ ਕਿੰਨਾ ਵਧੀਆ ਉਹਨਾਂ ਨੇ ਚਲਾਈ। ਜੇਕਰ ਇਹ ਨਵੀਂ ਕੈਪਟਨ ਸਰਕਾਰ ਭੰਗ ਕਰਕੇ ਨਵੇਂ ਜਿਹੜੇ ਸਿੱਖ ਯੂਥ ਆ ਵਿੱਚ, ਮੁਸਲਿਮ, ਹਿੰਦੂ, ਕ੍ਰਿਸਚਨ, ਸਿੱਖ ਜੋ ਬੱਚੇ ਜੇ ਆ ਕਰ ਪੜ੍ਹੇ ਲਿਖੇ, ਜਿਹੜੇ ਘੱਟ ਤੋਂ ਘੱਟ ਮਾਸਟਰਸ ਐਮਏ ਡਿਗਰੀ ਕੀਤੀ ਹੋਵੇ, ਉਹਨਾਂ ਨੂੰ ਚੁਣਿਆ ਜਾਂਦਾ, ਇਹ ਐਸੀ ਸਰਕਾਰ ਚਲਾਵਾਂਗੇ, ਐਸੀ ਇਹਦੇ ਵਿੱਚ ਜਿਹੜੇ ਕੈਨੇਡਾ ਅਮਰੀਕਾ ਦੇ ਨੁਮਾਇੰਦੇ ਆ ਉਹਨਾਂ ਉੱਤੇ ਜ਼ੋਰ ਪਾਇਆ ਜਾਵੇ, ਸਾਨੂੰ ਇਹ ਜੀ ਨਾਰਵੇ ਵਰਗੇ ਜਾਂ ਯੂਐਨ ਵਿੱਚ ਇਹ ਅਜਿਹਾ ਸਮਝੌਤਾ ਹੋਵੇ। ਜੇਕਰ ਅਸੀਂ ਇਹ ਸਰਕਾਰ, ਸਾਡੀ ਹਿੰਦੁਸਤਾਨ ਨਾਲ ਇਹ ਸਰਕਾਰ ਚੱਲੀ ਤਾਂ ਠੀਕ ਆ, ਹਮੇਸ਼ਾ ਲਈ ਹਿੰਦੁਸਤਾਨ ਨਾਲ ਹੋ ਜਾਵਾਂਗੀ। ਜੇਕਰ ਹਿੰਦੁਸਤਾਨ ਸਰਕਾਰ ਨੇ ਸਾਨੂੰ ਖਰਾਬ ਕੀਤਾ ਤੇ ਅਸੀਂ ਉਹ ਸਮਝੌਤੇ ਦੇ ਤਹਿਤ ਅਲੱਗ ਹੋ ਜਾਵਾਂਗੇ, ਬਸ ਇਹੀ ਗੱਲ ਆ। ਹੋਰ ਮੇਰੇ ਕੋਲ ਬਹੁਤ ਵਧੀਆ ਪਲਾਨ ਆ, ਪਰ ਬਾਕੀ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਤੇ ਹੋਰ ਵੀ ਸਾਡੇ ਨਾਲ ਕਾਲਰ ਜੁੜ ਰਹੇ ਨੇ, ਉਹਨਾਂ ਦੇ ਵੀ ਅਸੀਂ ਗੱਲ ਜਾਣ ਲਈਏ। ਸਤਿ ਸ੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਜਿਹੜਾ ਇਹ ਮੁੱਦਾ ਨਾ, ਇਹ ਤਾਂ ਚਲੋ ਬਹੁਤ ਵਾਰੀ ਉੱਠਿਆ ਜੀ ਇਹ ਗੱਲਾਂ ਦਾ, ਪਰ ਇਹਨਾਂ ਦਾ ਇਨਸਾਫ਼ ਨਹੀਂ ਹੋਣਾ ਜੀ। ਨਾ ਤਾਂ ਪਹਿਲਾਂ ਹੀ ਕੋਈ ਸਰਕਾਰਾਂ ਨੇ ਕਰ ਚੁੱਕੇ ਨੇ, ਨਾ ਕਿਸੇ ਨੇ ਹੋਰ ਨੇ ਕਰਨਾ ਜੀ। ਇਹ ਤਾਂ ਕੋਈ ਆਪਣੇ ਸਿੰਘ ਹੀ ਉੱਠੂਗਾ ਜੀ, ਇਹਨੇ ਇਨਸਾਫ਼ ਅਸਲੀ ਕਰ ਦੇਣਾ ਜੀ ਜੀ। ਪਰ ਉਹਦਾ ਤੁਸੀਂ ਧਿਆਨ ਰੱਖੋ ਜੀ, ਉਹ ਆਪਣੇ ਸਿੰਘ ਦਾ ਜਿਹਨੇ ਇਨਸਾਫ਼ ਕਰਨਾ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਗਾਂਧੀ ਕਹਿੰਦਾ ਸੀ ਕਿ ਤੁਸੀਂ ਤੁਹਾਡੇ ਨਾਲ ਸਾਫ਼ ਹੋਏ ਤਾਂ ਤੁਸੀਂ ਤਲਵਾਰ ਸਿੱਖ ਸਕਦੇ ਹੈ ਜੀ। ਮਿੱਠੀਆਂ ਗੋਲੀਆਂ ਤਾਂ ਇਹਨਾਂ ਤੇ ਕੋਈ ਮੁੱਕਦੀਆਂ ਨੀ, ਤਾਂ ਹੁਣ ਇਹ ਕਹਿਣ ਲੱਗੇ ਸਾਫ਼ ਦੇ ਦਿਆਂਗੇ ਅਸੀਂ ਜੀ। ਮੇਰੇ ਮਨ ਦੇ ਹਿਸਾਬ ਨਾਲ ਤਾਂ ਇਹਦੀ ਮਿੱਠੀ ਗੋਲੀ ਜੀ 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 ਜੀ। ਤੇ ਤੁਸੀਂ ਵੇਖ ਸਕਦੇ ਹੋ ਕਿ ਮੈਂ ਇਹ ਜ਼ਰੂਰ ਜਾਣਨਾ ਚਾਹੁੰਦਾ ਕਿ ਫਰਕ ਹੈਗਾ ਰਾਜਨੀਤੀ ਦੇ ਵਿੱਚ, ਇੰਨਾ ਵੱਡਾ ਲੋਕਤੰਤਰ ਔਰ ਲੋਕਾਂ ਦਾ ਬਣਾਇਆ ਹੋਇਆ ਤੰਤਰ, ਲੋਕਾਂ ਦਾ ਬਣਾਈ ਹੋਈ ਕੰਟਰੀ ਔਰ ਲੋਕਾਂ ਨੂੰ ਵਿਸ਼ਵਾਸ, ਜਿੱਥੇ ਜੈ ਜਵਾਨ ਜੈ ਕਿਸਾਨ ਦੀ ਗੱਲ ਹੁੰਦੀ ਹੈ, ਹਿੰਦੂ ਮੁਸਲਿਮ ਸਿੱਖ ਈਸਾਈ ਆਪਸ ਦੇ ਵਿੱਚ ਨੇ ਭਾਈ ਭਾਈ ਗੱਲਾਂ ਹੁੰਦੀਆਂ, ਕਿ ਇਹਨਾਂ ਗੱਲਾਂ ਨੂੰ ਅਮਲੀ ਜਾਮਾ ਬਣਾਇਆ ਜਾ ਰਿਹਾ? ਕਿਉਂਕਿ ਤੁਸੀਂ ਆਪ ਵੇਖ ਲਓ, ਮੋਬ ਲਿੰਚਿੰਗ ਦੀ ਗੱਲ ਹੁੰਦੀ ਹੈ, ਇਹ 1984 ਜਿਹੜਾ ਸੀਗਾ, ਇਟ ਇਜ਼ ਆਰ ਪੂਰੀ ਆਪ ਆਪਣੇ ਆਪ ਦੇ ਵਿੱਚ ਤਸਵੀਰ ਹੈਗੀ ਹੈ ਮੋਬ ਲਿੰਚਿੰਗ ਦੀ। ਸਰ ਬੇਸਿਕਲੀ ਐਨ ਆਈ ਓਪਨਿੰਗ ਕੇਸ, ਇਹ ਲੋਂਗੈਸਟ ਲੀਗਲ ਬੈਟਲ ਇਹਨੂੰ ਤੁਸੀਂ ਕਹਿ ਸਕਦੇ ਹੋ, ਅੱਜ ਤੱਕ ਦੀ ਲੰਬੀ ਕਾਨੂੰਨੀ ਲੜਾਈ, ਕਿਸੇ ਇੰਨਾ ਵੱਡਾ ਕੇਸ ਹੋਏ, ਹਜ਼ਾਰੋਂ ਬੇਗੁਨਾਹ ਦਾ ਕਤਲ ਹੋਏ ਔਰ ਉਸ ਤੋਂ ਫਿਰ ਉਹਨੂੰ ਕਾਨੂੰਨੀ ਪੇਚੀਦਗੀਆਂ ਵਿੱਚ, ਉਹਨੂੰ ਟੈਕਨੀਕਲ ਜਾਰਗਨ ਦੇ ਵਿੱਚ ਫਸਾ ਕੇ ਉਹ ਚੱਲਦਾ ਪਿਆ, ਕਿਉਂਕਿ ਇੰਡੀਅਨ ਜੁਡੀਸ਼ੀਅਲ ਸਿਸਟਮ ਇਜ਼ ਲਾਈਕ ਦਿਸ, ਫਸਟ ਯੂ ਗੋ ਟੂ ਟ੍ਰਾਇਲ ਕੋਰਟ, ਦੈਨ ਯੂ ਹੈਵ ਟੂ ਗੋ ਟੂ ਅਪੀਲ ਟੂ ਹਾਇਰ ਕੋਰਟ, ਦੈਨ ਯੂ ਗੋ ਟੂ ਸੁਪਰੀਮ ਕੋਰਟ। ਜੁਡੀਸ਼ੀਅਲ ਸਿਸਟਮ ਨੇ ਹੀ ਸਾਰੇ ਆਪਸ਼ਨਸ ਦੇ ਰੱਖੇ ਨੇ ਕਿ ਅਗਰ ਤੁਹਾਨੂੰ ਇੱਦਾਂ ਫੈਸਲਾ ਪਸੰਦ ਆਉਂਦਾ ਤੁਸੀਂ ਅਪੀਲ ਪਾ ਦਿਓ, ਇਹ ਅਪੀਲ ਨਹੀਂ ਪਾ ਸਕਦੇ, ਇਹ ਕਰ ਦਿਓ। ਦੂਸਰਾ, ਜੁਡੀਸ਼ੀਅਲ ਕੇਸਿਸ ਦੇ ਵਿੱਚ ਕੀ ਹੁੰਦਾ ਉੱਥੇ, ਕਿ ਆਪਣਾ ਕੋਰਟ
ਉਹ ਤਾਰੀਖ ਪੇ ਤਾਰੀਖ ਵਾਲਾ ਜੋ ਬਾਲੀਵੁੱਡ ਫਿਲਮ ਦਾ ਡਾਇਲੋਗ ਹੈ ਉਹ ਇਸ ਕੇਸ ਦੇ ਉੱਤੇ ਬਿਲਕੁਲ ਠੀਕ ਹੁੰਦਾ ਕਿ ਕਦੀ ਅੱਜ ਵਕੀਲ ਬਿਮਾਰ ਹੈ ਜੀ, ਤਰੀਕ ਅਗਲੀ ਪਾ ਦਿਉ, ਅੱਜ ਫਲਾਣਾ ਉਹ ਨਹੀਂ ਆ ਸਕਦਾ ਜੀ ਗਵਾਹ, ਅੱਜ ਤਰੀਕ ਅੱਗੇ ਪਾ ਦਿਉ, ਤਰੀਕ ਅੱਜ ਸਤੰਬਰ ਦੀ ਹੈ, ਅਗਲੀ ਤਰੀਕ ਪਏਗੀ ਸਿੱਧੀ ਦਸੰਬਰ ਦੀ, ਦਸੰਬਰ ਤੋਂ ਬਾਅਦ ਸਿੱਧੀ ਤਰੀਕ ਪਏਗੀ ਜੁਲਾਈ ਦੀ, ਜੁਲਾਈ ਤੋਂ ਬਾਅਦ ਫਿਰ ਪਏਗੀ ਅਗਲੀ ਅਕਤੂਬਰ ਦੀ, ਕਰਦੇ ਕਰਦੇ ਦੋ ਸਾਲ ਕਰਦੇ ਕਰਦੇ 34 ਸਾਲ ਹੋ ਗਏ। ਤੋ ਦਿਸ ਡਿਸੀਜ਼ਨ ਇਜ਼ ਨੋਟ ਰੀਚਿੰਗ ਐਨੀ ਵੇਅਰ, ਕੋਈ ਫੈਸਲਾ ਦੀ ਰੁੱਤ ਦਿਖਾਈ ਨਹੀਂ ਦੇ ਰਹੀ। ਲੇਕਿਨ ਹੁਣ ਜਿਹੜਾ ਫਾਸਟ ਟਰੈਕ ਕੋਰਟ ਦੀ ਅਗਰ ਗੱਲ ਕਰ ਰਹੇ ਹੋ, ਲੈਟਸ ਹੋਪ ਕਿ ਇਹਦੇ 'ਚੋਂ ਕੁਛ ਨਿਕਲੇ ਇਨਸਾਫ, ਕਿਉਂਕਿ ਬੜੀ ਬੇਸਬਰੀ ਦੇ ਨਾਲ ਸਾਡਾ ਸਿੱਖ ਭਾਈਚਾਰਾ, ਸਾਡੀ ਸਿੱਖ ਕਮਿਊਨਿਟੀ ਇਸ ਬੇਸਬਰੀ ਦੇ ਨਾਲ ਇਸ ਚੀਜ਼ ਦਾ ਇੰਤਜ਼ਾਰ ਕਰ ਰਹੇ ਨੇ। ਉਹਨਾਂ ਦੇ ਇਮੋਸ਼ਨਸ ਜੁੜੇ ਹੋਏ ਨੇ, ਉਹਨਾਂ ਦੀ ਭਾਵਨਾਵਾਂ ਜੁੜੀਆਂ ਨੇ, ਉਹਨਾਂ ਨੇ ਆਪਣੇ ਪਰਿਵਾਰ ਦੇ ਆਪਣੇ ਯਾਰਾਂ ਦੋਸਤਾਂ ਨੂੰ ਖੋਇਆ, ਐਂਡ ਦੇ ਹੈਵ ਵੈਰੀ ਰਾਈਟਲੀ ਸੈਡ ਉਹਨਾਂ ਨਾਲ ਵਿਤਕਰਾ ਹੋਇਆ। ਹੁਣ ਜਿਸ ਤਰ੍ਹਾਂ ਲੰਡਨ ਦੇ ਰੈਫਰੈਂਡਮ ਦੇ ਵਿੱਚ ਗੱਲ ਵੀ ਹੋਈ, ਉਹ ਅਲੱਗ ਸਟੇਟ ਦੀ ਗੱਲ ਕਰਦੇ ਆ, ਨਾਲ 1984 ਦੇ ਆਪਣੇ ਨਾ ਇਨਸਾਫੀ ਦੀ ਵੀ ਗੱਲ ਕਰਦੇ ਆ। ਸੋ ਤਾਂ ਇੰਡੀਅਨ ਗੌਰਮੈਂਟ ਨੂੰ ਹੁਣ ਇਹਦੇ ਬਾਰੇ ਤੇ ਸੀਰੀਅਸ ਲੈਣਾ ਚਾਹੀਦਾ। ਔਰ ਅਗਰ ਹੁਣ ਟਾਈਮਿੰਗ ਦੀ ਆਪਾਂ ਗੱਲ ਕਰੀਏ ਕਿ ਹੁਣੇ ਕਿਉਂ ਹੋ ਰਿਹਾ ਕਿ 2019 ਦੇ ਚੁਣਾਵ ਦੇਖ ਕੇ ਸਰਕਾਰ ਇਹ ਕਰ ਰਹੀ ਹੈ। ਬੀਜੇਪੀ ਦੀ ਸਰਕਾਰ ਜਦੋਂ ਹੁਣ 'ਚ ਆਈ ਸੀਗੀ, ਪਾਵਰ 'ਚ ਆਈ, ਉਹਨਾਂ ਨੇ ਕਿਹਾ ਸੀ ਕਰਾਂਗੇ, ਪਰ ਪਿਛਲੇ 4 ਸਾਲ ਦੇ ਵਿੱਚ ਕੋਈ ਡਿਵੈਲਪਮੈਂਟ ਨਹੀਂ। ਆਈ ਥਿੰਕ ਦੇਰ ਆਰ ਪਹਿਲਾਂ ਕਾਂਗਰਸ ਦੀਆਂ ਸਰਕਾਰਾਂ ਸੀਗੀਆਂ, ਨਥਿੰਗ ਹੈਪਨਡ। ਯਾ, ਦੇਰ ਆਰ ਸੈਵਰਲ ਆਰਗੇਨਾਈਜੇਸ਼ਨ ਜੋ ਕਿ ਇਸ ਮੁਤਲਕ ਕੰਮ ਕਰ ਰਹੀਆਂ ਹਨ। ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਜਿਹੜਾ ਇੰਟਰਨੈਸ਼ਨਲ ਪ੍ਰੈਸ਼ਰ ਹੈ ਉਹ ਵੀ ਹੁਣ ਕ੍ਰੀਏਟ ਹੋਣਾ ਸ਼ੁਰੂ ਹੋਇਆ। ਔਰ ਲੇਕਿਨ ਤਸਵੀਰ ਹੋਈ ਹੈ ਕਿ ਕੁਐਸਚਨ ਮਾਰਕ ਹੁਣ, ਅਗਰ ਇੱਕ ਹੋਰ ਚੀਜ਼ ਹੋ ਗਈ ਹੈ, ਤੁਹਾਨੂੰ ਦੱਸਿਆ ਇੱਕ ਦੌੜ ਹੋਰ ਚੱਲੇਗੀ ਹੁਣ, ਅਗਰ ਹਾਈ ਆਪਣਾ ਫਾਸਟ ਟਰੈਕ ਕੋਰਟ ਦੇ ਵਿੱਚ ਚਲਾ ਗਿਆ ਤਾਂ ਹੁਣ ਪੀਪਲ ਵਿਲ ਸਟਾਰਟ ਟੇਕਿੰਗ ਕ੍ਰੈਡਿਟ, ਸਿਆਸੀ ਪਾਰਟੀਆਂ ਕਹਿਣਗੀਆਂ ਦੇਖਾ ਮੈਂ ਤੇ ਹੋ ਗਿਆ ਨਾ। ਦੇਖੋ ਕੱਲ ਸੁਖਬੀਰ ਬਾਦਲ ਜਾ ਕੇ ਮਿਲੇ ਨੇ ਰਾਜਨਾਥ ਸਿੰਘ ਨੂੰ, ਉਹਨਾਂ ਨੂੰ ਆ ਕੇ ਉਹ ਕ੍ਰੈਡਿਬਿਲਿਟੀ ਲੈਣ ਦੀ ਕੋਸ਼ਿਸ਼ ਕੀਤੀ, ਅਸੀਂ ਗੱਲ ਕੀਤੀ ਹੈ ਇਸ ਕਰਕੇ ਹੁਣ ਫਾਸਟ ਟਰੈਕ ਕੋਰਟ ਬਣੀ ਹੈ ਕਿ ਇਹਦੇ ਵਿੱਚ ਜਦੋਂ ਵੀ ਕੁਝ ਵੀ ਪੋਜ਼ਿਟਿਵ ਹੋਣ ਲੱਗਦਾ, ਇੱਕ ਕਦਮ ਵੀ ਆਪਾਂ ਅੱਗੇ ਪੋਜ਼ਿਟਿਵ ਵੱਧਦੇ ਆ ਤੇ ਉਦੋਂ ਸਿਆਸੀ ਪਾਰਟੀਆਂ ਆ ਕੇ ਆਪਣੇ ਆਪਣੇ ਹਿਸਾਬ ਨਾਲ, ਨਹੀਂ ਜੀ ਇਹ ਤੇ ਮੈਂ ਕਰਾਇਆ, ਨਹੀਂ ਤੇ ਤੁਸੀਂ ਨਹੀਂ ਕਰਾਉਣ ਦਿੱਤਾ, ਦਿਸ ਇਜ਼ ਹੈਪਨਿੰਗ ਐਂਡ ਦਿਸ ਵਿਲ ਹੈਪਨ। ਇਹਦੇ ਨਾਲ ਕੀ ਹੁੰਦਾ, ਇੱਕ ਉਹ ਰੁਕਾਵਟ, ਇੱਕ ਉਹ ਵਨ ਵਿਜ਼ਨ ਜਿਹੜਾ ਉਹ ਡਿਸਟਰਬ ਹੋ ਜਾਂਦਾ, ਸਪੀਡ ਬ੍ਰੇਕਰ ਲੱਗ ਜਾਂਦਾ। ਲੈਟਸ ਆਲ ਯੂਨਾਈਟਡਲੀ, ਸਾਰੇ ਸਿੱਖ ਆਰਗੇਨਾਈਜੇਸ਼ਨ, ਸਾਰੇ ਲੋਕ ਇਹਨੂੰ ਯੂਨਾਈਟਡਲੀ ਕਰਨ, ਔਰ ਲੈਟਸ ਹੋਪ ਕਿ ਸਮਥਿੰਗ ਵਿਲ ਕਮ ਆਊਟ। ਆਈ ਥਿੰਕ ਦੇ ਹੈਵ ਟੂ ਥਿੰਕ ਅਬਾਊਟ ਇਟ। ਜਿਹੜੀ ਰਾਜਨੀਤੀ ਹੈ ਨਾ, ਉਹਨੂੰ ਘੱਟ ਤੋਂ ਘੱਟ ਇਸ ਮਾਮਲੇ ਦੇ ਨਾਲ ਨਹੀਂ ਜੋੜਾ ਜਾਣਾ ਚਾਹੀਦਾ। ਆਈ ਥਿੰਕ ਦੇ ਹੈਵ ਟੂ ਥਿੰਕ ਅਬਾਊਟ ਇਟ, ਵਨ ਵਿਜ਼ਨ ਐਂਡ ਵਨ ਜਸਟਿਸ। ਸੋ ਉਸ ਗੱਲ ਦੀ ਵੀ ਇੱਥੇ ਹਿਮਾਇਤ ਕਰਨੀ ਚਾਹੀਦੀ ਹੈ। ਨਿੱਕੇ ਜਿਹੇ ਵਕਫੇ ਲਈ ਰੁਕ ਰਹੇ, ਮੈਂ ਵੇਖ ਸਾ ਰਿਹਾ ਬਹੁਤ ਸਾਰੇ ਕਾਲਰਸ ਕਾਲ ਕਰ ਰਹੇ ਨੇ, ਲੇਕਿਨ ਮਜਬੂਰ ਹਾਂ ਕਮਰਸ਼ੀਅਲ ਬ੍ਰੇਕ ਲੈਣ ਦੇ ਲਈ। ਇਸ ਬ੍ਰੇਕ ਤੋਂ ਬਾਅਦ ਜ਼ਰੂਰ ਲਵਾਂਗਾ।